वाहेगुरु जी का खालसा, वाहेगुरु जी की फतेह। अनमोल विचार चैनल विच तुहाडा स्वागत है। अपनी अज दी वीडियो दा विषय है कि जद भी साडे घर विच एक चीज वार वार दिसे तां फिर समझ लेना चाहिदा है कि साडे नाल कुछ माड़ा होण वाला है। ओ केड़ी चीज है जो सानू माड़ा होण दा संकेत दिंदी आ? तां अज दी वीडियो दे विच आपां उसे चीज बारे गल करनी आ। अज दी वीडियो नूं सुनना अते समझना साडे लई बहुत जरूरी आ, क्योंकि साडे घर दी गरीबी अते साडे घर दे विच आउण वाली बीमारी दा मुख कारण इह चीज आ। तां आपां इस चीज नूं अपने घर विच आउण तों किंज रोकणा है जां इहदे माड़े प्रभाव तों किंज बचणा है, उह वी आपां गल करांगे। इस लई पूरी वीडियो ध्यान नाल सुनना अते अपने विचार अपने सुझाव कमेंट बॉक्स दे विच जरूर दस्सो, जां फिर कमेंट बॉक्स दे विच धन गुरु नानक देव जी जां फिर वाहिगुरु जी जरूर लिखिया करो। तां आओ अज दी वीडियो शुरू करदे हां। देखो जी, कई लोग वहम भरम बहुत करते ने। वो अपने नाल होए चंगे माड़े दा जिम्मेवार कई चीजां नूं, कई लोकां नूं जां कई जानवरां नूं ठहराउंदे ने। तुसीं अक्सर देखिया होणा कि किते जा रहे हो तां जे किते बिल्ली रस्ता कट जावे तां कई लोग कहिंदे ने कि बिल्ली रस्ता कट गई, भाव कि अगों दी लंघ गई। तां हुण कुछ भी चंगा नहीं होना, कुछ ना कुछ माड़ी घटना वापरेगी। जां कई वार घरों तुरदे सार जे कोई घर दा जी छिक मार देवे तां वी उहनूं माड़ा मन्निया जांदा है। जेकर घरों बाहर निकलदे सार खाली घड़ा मत्थे लग जावे तां वी कहिंदे कि हुण कम नहीं बनना, खाली घड़ा मत्थे लग गया। अते कई वार तां कई लोकां नूं ही अपने लई माड़ा मन लिया जांदा है। जे कोई मनुख अगों आउंदा दिसे ਕਈਆਂ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਹ ਮੱਥੇ ਲੱਗ ਗਿਆ, ਹੁਣ ਕੰਮ ਕਿੱਥੇ ਬਣਨਾ ਹੈ। ਭਾਵ ਕਿ ਕਈਆਂ ਦੇ ਤਾਂ ਮੱਥੇ ਨੂੰ, ਕਈ ਮਨੁੱਖਾਂ ਨੂੰ ਹੀ ਮਾੜਾ ਮੰਨਿਆ ਜਾਂਦਾ ਹੈ। ਪਰ ਦੇਖੋ ਜੀ, ਇਹ ਨਾ ਸਾਡੇ ਮਨ ਦੇ ਵਹਿਮ ਨੇ, ਸਾਡੇ ਆਪਣੇ ਬਣਾਏ ਹੋਏ ਵਹਿਮ ਨੇ, ਜੋ ਅਸੀਂ ਆਪਣੀ ਨਾਕਾਮਯਾਬੀ ਆਪਣੀ ਅਸਫਲਤਾ ਦਾ ਜ਼ਿੰਮੇਵਾਰ ਦੂਸਰਿਆਂ ਨੂੰ ਠਹਿਰਾਉਂਦੇ ਹਾਂ। ਕਿਉਂਕਿ ਦੇਖੋ, ਬਿੱਲੀ ਆ ਉਹ ਇੱਕ ਜਾਨਵਰ ਆ, ਉਹ ਤਾਂ ਸਾਡੇ ਤੋਂ ਡਰਦੇ ਨੇ, ਉਹ ਸਾਡਾ ਕੀ ਮਾੜਾ ਕਰ ਲੈਣਗੇ। ਅਤੇ ਜਿਹੜੀ ਛਿੱਕ ਆ ਉਹ ਤਾਂ ਸਾਡੇ ਸਰੀਰ ਦੇ ਲਈ ਕਿੰਨੀ ਜ਼ਰੂਰੀ ਆ, ਤਾਂ ਫਿਰ ਉਹ ਸਾਡੇ ਲਈ ਮਾੜਾ ਕਿੰਝ ਕਰ ਸਕਦੀ ਆ? ਇੱਕ ਚੰਗਾ ਮਾੜਾ ਕਰਨਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਹੱਥ ਵਸਿਆ, ਅਤੇ ਉਹ ਸਾਡੇ ਨਾਲ ਚੰਗਾ ਮਾੜਾ ਸਾਡੇ ਹੀ ਕੀਤੇ ਹੋਏ ਕਰਮਾਂ ਦੇ ਆਧਾਰ ਤੇ ਕਰਦੇ ਆ। ਜੇ ਚੰਗੇ ਕਰਮ ਕਰਾਂਗੇ ਤਾਂ ਸਾਡੇ ਨਾਲ ਚੰਗਾ ਹੋਵੇਗਾ, ਜੇ ਮਾੜੇ ਕਰਮ ਕਮਾਵਾਂਗੇ ਤਾਂ ਫਿਰ ਮਾੜਾ ਹੋਵੇਗਾ। ਇਸ ਲਈ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਨਹੀਂ ਫੇਰਨਾ, ਜ਼ਿੰਮੇਵਾਰੀਆਂ ਤੋਂ ਭੱਜਣਾ ਨਹੀਂ ਆ, ਆਪਣੀਆਂ ਗਲਤੀਆਂ ਦਾ ਜ਼ਿੰਮੇਵਾਰ ਕਿਸੇ ਨੂੰ ਨਹੀਂ ਠਹਿਰਾਉਣਾ। ਦੇਖੋ ਜੀ, ਬਾਕੀ ਬਣਾਏ ਪਰ ਹਾਂ, ਸਾਡੇ ਨਾਲ ਮਾੜਾ ਹੋਣ ਤੋਂ ਪਹਿਲਾਂ ਸਾਨੂੰ ਸੰਕੇਤ ਮਿਲਦੇ ਜ਼ਰੂਰ ਨੇ, ਪਰ ਅਸੀਂ ਉਹਨਾਂ ਸੰਕੇਤਾਂ ਨੂੰ ਨਹੀਂ ਸਮਝਦੇ। ਅਸੀਂ ਤਾਂ ਲੋਕਾਂ ਨੂੰ, ਚੀਜ਼ਾਂ ਨੂੰ ਆਪਣੇ ਲਈ ਮਾੜਾ ਸਮਝਦੇ ਹਾਂ, ਪਰ ਸਾਡੇ ਘਰ ਦੇ ਵਿੱਚ ਆਉਣ ਵਾਲੀ ਗਰੀਬੀ, ਆਉਣ ਵਾਲੀ ਬਿਮਾਰੀ ਦਾ ਇੱਕੋ ਇੱਕ ਸੰਕੇਤ ਆ, ਉਹ ਹੈ ਆਲਸ। ਤਾਂ ਜਦੋਂ ਵੀ ਬਹੁਤ ਜ਼ਿਆਦਾ ਨੀਂਦ ਆਉਂਦੀ ਆ ਨਾ, ਤਾਂ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਹ ਨੀਂਦ ਜਿਹੜੀ ਸਾਨੂੰ ਬੜੀ ਪਿਆਰੀ, ਬੜੀ ਮਿੱਠੀ ਲੱਗ ਰਹੀ ਹੈ ਨਾ, ਇਹ ਸਾਡੀ ਬਰਬਾਦੀ ਦਾ ਕਾਰਨ ਬਣੇਗੀ। ਪਹਿਲਾਂ ਇਹ ਨੀਂਦ ਘੇਰਾ ਪਾਉਂਦੀ ਆ, ਫਿਰ ਉੱਤੋਂ ਆਲਸ ਆਣ ਘੇਰਾ ਪਾਉਂਦਾ ਹੈ। ਉਹ ਨੀਂਦ ਦੇ ਵਿੱਚੋਂ ਸਾਨੂੰ ਜਾਗਣ ਨਹੀਂ ਦਿੰਦਾ, ਜੇ ਜਾਗ ਵੀ ਜਾਈਏ ਤਾਂ ਮੰਜੇ ਤੋਂ ਉੱਠਣ ਨਹੀਂ ਦਿੰਦਾ। ਫਿਰ ਆਪ ਸੋਚੋ ਕਿ ਜਿਨ੍ਹਾਂ ਨੂੰ ਨੀਂਦ ਬੜੀ ਪਿਆਰੀ ਲੱਗਦੀ ਆ, ਜਿਹੜੇ ਹਰ ਵੇਲੇ ਆਲਸੀ ਦਲਿੱਦਰੀ ਬਣੇ ਰਹਿੰਦੇ ਨੇ, ਮੰਜੇ ਤੇ ਡਿੱਗੇ ਰਹਿੰਦੇ ਨੇ, ਉਹ ਆਪਣੇ ਕੰਮਾਂ ਕਾਰਾਂ ਨੂੰ ਕਿੰਝ ਕਰਨਗੇ? ਤੇ ਜੇ ਕੰਮਾਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰਾਂਗੇ ਤਾਂ ਸਾਨੂੰ ਕੰਮਾਂ ਵਿੱਚ ਸਫਲਤਾ ਕਿੰਝ ਮਿਲੇਗੀ? ਸਾਡੀ ਆਪਣੀ, ਸਾਡੇ ਘਰ ਦੀ ਤਰੱਕੀ ਕਿੰਝ ਹੋਵੇਗੀ? ਫਿਰ ਤਾਂ ਘਰ ਦੇ ਵਿੱਚ ਗਰੀਬੀ ਆਉਣੀ ਲਾਜ਼ਮੀ ਆ, ਅਤੇ ਆਲਸੀ ਦਲਿੱਦਰੀ ਇਨਸਾਨ ਨੂੰ ਬਿਮਾਰੀਆਂ ਵੀ ਛੇਤੀ ਘੇਰ ਲੈਂਦੀਆਂ ਨੇ। ਇਸ ਲਈ ਜੇ ਤੁਸੀਂ ਮਾੜੇ, ਤਾਂ ਜੇਕਰ ਆਪਾਂ ਆਪਣੇ ਨਾਲ ਹੋਣ ਵਾਲੀਆਂ ਮਾੜੀਆਂ ਘਟਨਾਵਾਂ ਤੋਂ ਬਚਣਾ ਚਾਹੁੰਦੇ ਆ ਨਾ, ਤਾਂ ਇਸੇ ਸੰਕੇਤ ਨੂੰ ਸਮਝੋ ਕਿ ਜੇ ਸਾਨੂੰ ਵਾਰ ਵਾਰ ਨੀਂਦ ਆ ਰਹੀ ਆ, ਆਲਸ ਘੇਰਾ ਪਾ ਰਿਹਾ ਹੈ, ਤਾਂ ਸਮਝੋ ਕਿ ਹੁਣ ਸਾਡੇ ਆਉਣ ਵਾਲੇ ਦਿਨ ਮਾੜੇ ਹੋਣ ਵਾਲੇ ਆ, ਸਾਡੀ ਤਰੱਕੀ, ਸਾਡੀ ਕਾਮਯਾਬੀ ਰੁਕਣ ਵਾਲੀ ਹੈ। ਕਿਉਂਕਿ ਆਲਸ, ਦਲਿੱਦਰ, ਨੀਂਦ ਕਦੇ ਵੀ ਬੰਦੇ ਨੂੰ ਕੰਮ ਨਹੀਂ ਕਰਨ ਦਿੰਦੀ। ਤਾਂ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਹਾਂ, ਤਰੱਕੀ ਹਾਸਲ ਕਰਨਾ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲਾਂ ਇਸ ਆਲਸ ਦਲਿੱਦਰ ਤੋਂ ਖਹਿੜਾ ਛਡਾਉਣਾ ਪੈਣਾ ਹੈ। ਜੇ ਆਲਸ ਦਲਿੱਦਰ ਤੋਂ ਖਹਿੜਾ ਆਪਾਂ ਆਪਣੀਆਂ ਆਦਤਾਂ ਦੇ ਵਿੱਚ ਬਦਲਾਅ ਕਰਕੇ ਹੀ ਕਰ ਸਕਦੇ ਹਾਂ। ਪਹਿਲਾਂ ਤਾਂ ਆਪਣੇ ਖਾਣ ਪੀਣ ਵੱਲ ਧਿਆਨ ਦੇਣਾ ਹੈ। ਜੇਕਰ ਅਸੀਂ ਤਲਿਆ ਹੋਇਆ ਭੋਜਨ ਛੱਕ ਰਹੇ ਹਾਂ ਤਾਂ ਉਹ ਛੱਡਣਾ ਪੈਣਾ ਹੈ।
तेज मसालेदार भोजन भी साडे शरीर ते आलस ज्यादा नींद का कारण बनता है, क्योंकि जो आप रात को पेट भर के खाना खाने तेज मसालेदार तलिया हुआ भोजन खा के सौने ना, तो साडे तो सवेरे जल्दी नहीं उठा जाता। जो सवेरे जल्दी नहीं उठ पाते उन्हों का शरीर सारा दिन आलस के भरिया रहा है। तो अपने शरीर की चुस्ती फुर्ती दे ले, अपने कम्मा की कामयाबी दे ले, सानू सवेर की नींद त्यागनी पैनी है, सवेरे जल्दी उठना पैना है, क्योंकि सवेर का वेला ही बड़ा पावरफुल है, ताकतवर है। उस वेले दे विच एक ना पॉजिटिव वाइब्रेशन होंदी है जो बंदे नूं काम करन दे लई प्रेरदी है, जो बंदे दी चंगी सेहत नरोआ मन दे के जांदी है। ते इसलिए असीं सवेर दा वेला जरूर संभालना है, अमृत वेला जरूर संभालना है। अते अमृत वेला असीं तां संभाल पावांगे जेकर असीं रात दा वेला संभालांगे, भाव कि रात दीआं कुछ आदतां विच बदलाव करांगे। पहली आदत तां इह कि जल्दी सौण दी आदत पाउणी आ, इह नहीं कि रात नूं 12-1 वजे सौं के असीं सवेरे जल्दी उठ पावांगे, नहीं। जे सवेरे जल्दी उठना है तां सानूं रात नूं 9-10 वजे तक बिस्तर ते हो जाणा चाहीदा है, क्योंकि तंदुरुस्त शरीर दे लई 7-8 घंटे दी नींद जरूरी आ। जेकर साडी नींद पूरी नहीं होवेगी तां वी सानूं आलस पिया रहना है, ਤਾਂ 10 ਵਜੇ ਤੱਕ ਸੌ ਜਾਣਾ ਚਾਹੀਦਾ ਹੈ। 10 ਵਜੇ ਸੌ ਕੇ 3-4 ਵਜੇ ਆਰਾਮ ਨਾਲ ਉੱਠ ਸਕਦੇ ਹਾਂ ਅਤੇ ਸਾਡਾ ਸਰੀਰ ਵੀ ਚੁਸਤ ਰਹੇਗਾ, ਆਲਸ ਤੋਂ ਦੂਰ ਰਹੇਗਾ, ਉਦਮੀ ਬਣੇਗਾ, ਮਿਹਨਤ ਕਰਨ ਨੂੰ ਦਿਲ ਕਰੇਗਾ। ਤਾਂ ਸਭ ਤੋਂ ਪਹਿਲਾਂ ਸੌਣ ਦੇ ਵੇਲੇ ਦੇ ਵਿੱਚ ਬਦਲਾਵ ਕਰਨਾ ਹੈ, 10 ਵਜੇ ਸੌ ਜਾਣਾ ਹੈ। ਕਦੇ ਵੀ ਰਾਤ ਨੂੰ ਪੇਟ ਭਰ ਕੇ ਤਲਿਆ ਹੋਇਆ ਮਸਾਲੇਦਾਰ ਭੋਜਨ ਨਹੀਂ ਛਕਣਾ, ਕਿਉਂਕਿ ਇਹ ਵੀ ਸਾਨੂੰ ਆਲਸੀ ਬਣਾਉਂਦਾ ਹੈ, ਦਲਿੱਦਰੀ ਬਣਾਉਂਦਾ ਹੈ। ਅਤੇ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਉਂਕਿ ਜਦੋਂ ਆਪਾਂ ਕਿਸੇ ਦਾ ਬਹੁਤ ਮਾੜਾ ਸੋਚਦੇ ਹਾਂ ਜਾਂ ਨੈਗੇਟਿਵ ਗੱਲਾਂ ਸੋਚਦੇ ਹਾਂ, ਇਹ ਗੱਲਾਂ ਵੀ ਸਾਡੇ ਮਨ ਅਤੇ ਤਨ ਦੇ ਉੱਤੇ ਪ੍ਰਭਾਵ ਪਾਉਂਦੀਆਂ ਨੇ। ਰਾਤ ਨੂੰ ਸੌਣ ਤੋਂ ਪਹਿਲਾਂ ਹਮੇਸ਼ਾ ਕੀਰਤਨ 16 ਸਾਹਿਬ ਦਾ ਪਾਠ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਣਾ ਹੈ ਕਿ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ ਹੀ ਅੰਮ੍ਰਿਤ ਵੇਲੇ ਉੱਠਿਆ ਜਾਣਾ ਹੈ, ਅਤੇ ਅੰਮ੍ਰਿਤ ਵੇਲਾ ਹੀ ਬਰਕਤਾਂ ਨੇ, ਖੁਸ਼ੀਆਂ ਨੇ, ਕਾਮਯਾਬੀ ਨੇ। ਇਸ ਕਰਕੇ ਪਾਤਸ਼ਾਹ ਮੇਰੇ ਉੱਤੇ ਵੀ ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ। ਤਾਂ ਹੋ ਸਕਦਾ ਹੈ ਵਾਹਿਗੁਰੂ ਅਕਾਲ ਪੁਰਖ ਜੀ ਕਿਰਪਾ ਕਰਨ ਅਤੇ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਵਿੱਚ ਪੈ ਜਾਵੇ, ਕਿਉਂਕਿ ਇਹ ਕਿਰਪਾ ਵੀ ਉਸ ਮਾਲਕ ਦੀ ਕਿਰਪਾ ਦੇ ਨਾਲ ਹੀ ਹੁੰਦੀ ਆ। ਤਾਂ ਜਿਸ ਦਿਨ ਵੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਸਵੇਰੇ ਜਲਦੀ ਉੱਠਣਾ ਸ਼ੁਰੂ ਕਰ ਦਿੱਤਾ, ਉੱਠ ਕੇ ਮਾਲਕ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ, ਜ਼ਿੰਦਗੀ ਦੇ ਵਿੱਚ ਚੰਗੇ ਦਿਨਾਂ ਦੀ ਸ਼ੁਰੂਆਤ ਆਪਣੇ ਆਪ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਇਹੋ ਸਮਝਾਇਆ ਹੈ ਕਿ ਜੋ ਮਨੁੱਖ ਵੀ ਅੰਮ੍ਰਿਤ ਵੇਲੇ ਉੱਠਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਉਸ ਮਾਲਕ ਨੂੰ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਨੇ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਕਰ ਲੈਣ, ਚਾਹੇ 5 ਬਾਣੀਆਂ ਦਾ ਨਿਤਨੇਮ ਕਰ ਲਓ, ਚਾਹੇ ਜਪਜੀ ਸਾਹਿਬ ਜੀ ਦਾ ਪਾਠ, ਚਾਹੇ ਮੂਲ ਮੰਤਰ ਜੀ ਦਾ ਜਾਪ, ਤਾਂ ਜਿਸ ਵੀ ਤਰੀਕੇ ਦੇ ਨਾਲ ਜੋ ਉਸ ਮਾਲਕ ਨੂੰ ਯਾਦ ਕਰਦੇ ਨੇ, ਉਹ ਮਾਲਕ ਵਾਹਿਗੁਰੂ ਅਕਾਲ ਪੁਰਖ ਜੀ ਉਸ ਮਨੁੱਖ ਦਾ ਸਾਥ ਹਮੇਸ਼ਾ ਦਿੰਦੇ, ਕਦੇ ਵੀ ਉਸ ਮਨੁੱਖ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ, ਚੰਗੇ ਮਾੜੇ ਰਾਹਾਂ ਦੇ ਵਿੱਚ ਆਪ ਰੱਖਿਆ ਕਰਦੇ ਨੇ।